ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ, ਸਾਡੇ ਗੁਰੂ ਜੀ ਜਨਾਬ ਸੁਰਜੀਤ ਪਾਤਰ ਸਾਹਿਬ, ਮੈਡਮ ਜੈਸਿਕਾ ਜੀ, ਸਾਡੇ ਭਾਈ ਸਾਹਿਬ, ਬਹੁਤ ਖੂਬਸੂਰਤ ਨੇਕ ਦੇ ਇਨਸਾਨ ਬਲਵਿੰਦਰ ਲੱਖੀਵਾਲੀ, ਭਾਈ ਤੋਤਾ ਸਿੰਘ ਜੀ ਦੀਨਾ ਸਾਹਿਬ, ਭਾਈ ਮਲਕੀਤ ਰਾਉਣੀ ਜੀ ਪਹਿਲਾਂ ਬੋਲ ਕੇ ਗਏ ਨੇ, SDM ਸਾਹਿਬ ਬੋਲ ਕੇ ਗਏ ਨੇ, ਸੋ ਸਾਰੇ ਮੈਂ ਇੱਥੇ ਕੀ ਬੋਲਾਂ, ਕਿਉਂਕਿ ਮੈਂ ਜਦੋਂ ਵੀ ਕਿਤੇ ਬੋਲਦਾ, ਜਦੋਂ ਕਿਤੇ ਅੱਜ ਕੱਲ੍ਹ ਕਿਸਾਨੀ ਧਰਨੇ ਚੱਲ ਰਹੇ, ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੋਵੋਗੇ, ਤਾਂ ਕਦੇ ਕੁਛ ਸੋਚ ਕੇ ਨਹੀਂ ਗਿਆ, ਸੱਚ ਜਾਣਿਓ ਅੱਜ ਵੀ ਕੁਛ ਸੋਚ ਕੇ ਨਹੀਂ ਆਇਆ, ਬਟ ਮੈਂ ਅੱਜ ਥੋੜ੍ਹਾ ਨਰਵਸ ਹਾਂ। ਮੈਂ ਗੱਲ ਨੂੰ ਦੂਸਰੇ ਪਾਸੋਂ ਸ਼ੁਰੂ ਕਰਨੀ ਚਾਹੂੰਗਾ ਕਿ ਇਹ ਸਬੱਬ ਦੇ ਮੇਲੇ ਹੁੰਦੇ ਨੇ, ਜਿਹੜੇ ਪਹਿਲੇ ਸਮੇਂ 'ਚ ਕਹਿੰਦੇ ਸੀ ਕਦੇ ਹੋਣਗੇ ਸਬੱਬ ਨਾਲ ਮੇਲੇ ਵਿੱਚ ਸਜਣਾ। ਸੋ ਮੈਂ ਪਾਤਰ ਸਾਹਿਬ ਉਹਨਾਂ ਦਾ ਸਟੂਡੈਂਟ ਰਿਹਾ ਜੀ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪੰਜਾਬੀ ਦਾ ਕੋਰਸ ਵੀ, ਉਹ ਜਿਹੜੀ ਪੰਜਾਬੀ ਸਾਡੇ ਧੰਨ ਭਾਗ ਕੇ ਸੀ ਇਹਨਾਂ ਤੋਂ ਪੜ੍ਹੀ, ਅਤੇ ਮੇਰੇ ਯਾਦ ਹੈ ਕਿ ਮੈਂ ਉਦੋਂ ਕਵਿਤਾ ਲਿਖਦਾ ਹੁੰਦਾ ਸੀ, ਅਤੇ ਚੜ੍ਹਦੀ ਉਮਰ 'ਚ ਜਿਹੜੀਆਂ ਨਿੱਜ ਦੀਆਂ ਕਵਿਤਾਵਾਂ ਹੁੰਦੀਆਂ, ਤੁਹਾਡੇ ਆਪਣੇ ਆਪ ਸੰਬੰਧਿਤ ਕਵਿਤਾਵਾਂ ਹੁੰਦੀਆਂ, ਉਦੋਂ ਉਹੀ ਲਿਖਦਾ, ਉਹਨਾਂ ਵੇਲਿਆਂ ਦੇ ਵਿੱਚ ਚਿੱਠੀਆਂ ਦੇ ਵਿੱਚ ਸ਼ੇਅਰ ਲਿਖਣ ਦਾ ਦੌਰ ਵੀ ਹੁੰਦਾ ਸੀ, ਅਤੇ ਮੇਰੇ ਯਾਦ ਹੈ ਕਿ ਜਦੋਂ ਮੈਂ ਕਵਿਤਾ ਲਿਖ ਕੇ ਲੈ ਕੇ ਗਿਆ, ਅਤੇ ਬੜੀ ਬੜੀ ਡੀਪ ਸੈਡ, ਬਹੁਤ ਉਦਾਸ ਕਵਿਤਾ, ਅਤੇ ਮੈਨੂੰ ਇਹਨਾਂ ਕੋਲ ਤਾਂ ਬੜੇ ਸਟੂਡੈਂਟਸ ਪੜ੍ਹ ਕੇ ਇਹਨਾਂ ਦੇ ਇੰਨੀ ਗੱਲਾਂ ਯਾਦ ਰਹਿੰਦੀਆਂ ਨਹੀਂ, ਕਿੱਥੇ ਯਾਦ ਰਹਿੰਦੀਆਂ, ਮੇਰੇ ਉਹ ਗੱਲ ਯਾਦ ਆ, ਮੈਨੂੰ ਕਹਿੰਦੇ ਵੀ ਤੇਰੀ ਦਾੜੀ ਤਾਂ ਅਜੇ ਆਈ ਨਹੀਂ, ਅਤੇ ਤੂੰ ਇੰਨਾ ਉਦਾਸ ਕਿਉਂ, ਅਤੇ ਅੱਜ ਦੀ ਡੇਟ ਦੇ ਵਿੱਚ ਮੇਰੇ ਬੜੇ ਗੀਤ ਆ ਗਏ, ਮੈਂ ਕਈ ਵਿਧਾਵਾਂ ਦੇ ਵਿੱਚ ਕੰਮ ਕਰ ਰਿਹਾ, ਮੈਂ ਦੁਗਾਣੇ ਵੀ ਗਾ ਰਿਹਾ, ਮੈਂ ਲੋਕ ਤੱਥ ਵੀ ਗਾ ਰਿਹਾ, ਮੈਂ ਲਿਟਰੇਰੀ ਜਿਹੜੇ ਗੀਤ ਹੈ ਸ਼ਿਵ ਦੀ ਕਿਤਾਬ ਵਰਗੇ ਵੀ ਉਹ ਗਾ ਰਿਹਾ, ਕਵੀਸ਼ਰੀਆਂ ਵੀ ਮੈਂ ਹੁਣ ਸ਼ੁਰੂ ਕੀਤੀਆਂ, ਪਰ ਉਹਨਾਂ ਦੇ ਵਿੱਚੋਂ ਅਚੇਤ ਰੂਪ ਦੇ ਵਿੱਚ ਕੋਈ ਵੀ ਗਾਣਾ ਮੈਂ ਆਪਦਾ ਆਪ ਵੀ ਸੁਣਦਾ, ਕਿਤੇ ਕੋਈ ਨੈਗੇਟਿਵ ਗੱਲ ਨਹੀਂ ਆਉਂਦੀ, ਮੈਨੂੰ ਲੱਗਦਾ ਇਹ ਇਹਨਾਂ ਦੀ ਗੁੜਤੀ ਸੀ, ਉਸ ਤੋਂ ਪਿੱਛੋਂ ਕੋਈ ਸੈਡ ਗੱਲ ਨੇ ਵੀ ਕਦੇ ਸੈਡ ਨਹੀਂ ਕੀਤਾ, ਕਿਸੇ ਨੂੰ ਜ਼ਿੰਦਗੀ ਦਾ ਰਾਹ ਹੀ ਦਿਖਾਈ ਦਿਖਾਈ, ਸੋ ਉਹ ਗੁੜਤੀ ਸੀ, ਮੈਂ ਸ਼ੁਰੂ ਇਸ ਕਰਕੇ ਇਸ ਗੱਲ ਤੋਂ ਕਰ ਰਿਹਾ। ਆਪਾਂ ਉਸੇ ਗੱਲ ਕਰਨੀ ਜਿਸ ਮਕਸਦ ਦੇ ਵਾਸਤੇ ਇਕੱਠੇ ਹੋਏ ਹਾਂ, ਕਿ ਤੁਸੀਂ ਜਿੱਥੇ ਵੀ ਕੰਮ ਕਰਦੇ ਹੋ, ਜਿਸ ਫੀਲਡ ਦੇ ਵਿੱਚ ਵੀ ਕੰਮ ਕਰਦੇ ਹੋ, ਤੁਸੀਂ ਆਪਦਾ ਬਣਦਾ ਸਾਡਾ ਯੋਗਦਾਨ ਪਾ ਸਕਦੇ ਹੋ, ਤੁਸੀਂ ਸਰਚ ਕਰਕੇ ਜਾਣਿਓ, ਜਿਹੜੇ ਸੋਸ਼ਲ ਮੀਡੀਆ 'ਤੇ ਮੇਰੇ ਨਾਲ ਜੁੜੇ ਹੋਏ ਨੇ, ਮੈਂ ਜਦੋਂ ਕੋਵਿਡ ਸੀਗਾ, ਜਦੋਂ ਪ੍ਰੋਗਰਾਮ ਬੰਦ ਹੋ ਗਏ, ਸਭ ਕੁਛ ਬੰਦ ਹੋ ਗਿਆ, ਰਿਕਾਰਡਿੰਗਾਂ ਬੰਦ ਹੋ ਗਈਆਂ, ਤਾਂ ਲਿਖਣ ਵਾਲਾ ਬੰਦਾ ਕਦੇ ਵਿਹਲਾ ਨਹੀਂ ਹੁੰਦਾ, ਮੈਂ ਕਵੀਸ਼ਰੀਆਂ ਲਿਖੀਆਂ, ਉਹਨਾਂ ਦੇ ਵਿੱਚ ਇੱਕ ਲਾਈਨ ਸੀ ਕਿ ਬੰਦਾ ਬੇਕਾਰ ਹੁੰਦਾ ਰੱਬ ਘਰੋਂ ਬਾਹਰ ਹੁੰਦਾ, ਧਰਤੀ 'ਤੇ ਭਾਰ ਹੁੰਦਾ ਲਾਉਂਦਾ ਜਿਹੜਾ ਰੁੱਖ ਨਹੀਂ, ਹੈ ਜੀ, ਖੈਰ ਉਹ ਗੀਤ ਦੀ ਲਾਈਨ ਆ, ਪਰ ਜਿਹੜੀਆਂ ਅੰਦਰਲੀਆਂ ਭਾਵਨਾਵਾਂ ਹੁੰਦੀਆਂ ਉਹ ਜ਼ਰੂਰ ਕਿਤੇ ਨਾ ਕਿਤੇ ਸ਼ਾਇਰ ਦੇ ਅੰਦਰ ਦੇ ਕਮਰਸ਼ੀਅਲ ਗਾਣੇ 'ਚ ਵੀ ਝਲਕਦੀਆਂ, ਕਿ ਲਾਉਣੇ ਪਿੰਡ ਮਹਾਬੰਦਰ ਦੀ ਫਿਰਨੀ 'ਤੇ ਰੁੱਖ ਉੱਤੋਂ ਵਿਆਹ ਲਿਆਉਣਾ ਤੈਨੂੰ ਸਾਰੀ ਟੁੱਟ ਜਾਣੀ ਦੁੱਖ। ਸੋ ਤੁਹਾਡੀ ਹਰ ਇੱਕ ਗੱਲ ਦੇ ਵਿੱਚੋਂ ਗੱਲ ਅਗਰ ਆਵੇ ਤਾਂ ਅਸੀਂ ਇਸ ਚੀਜ਼ ਨੂੰ ਅੱਗੇ ਵਧਾ ਸਕਦੇ। ਹੁਣ ਤੁਸੀਂ ਇਹ ਗੱਲ ਸੱਚ ਕਰਕੇ ਜਾਣਿਓ ਵੀ ਮੈਨੂੰ ਜੇ ਦਿਨ ਦੇ ਵਿੱਚ ਜਿੰਨੇ ਵੀ ਫੋਨ ਆਉਂਦੇ ਆ ਉਹਦੇ 'ਚ ਉਹਦੇ ਤਾਂ ਪੁੱਛਦੇ ਵੀ ਬਾਈ ਜੀ ਫਲਾਨੀ ਡੇਟ ਦਾ ਪ੍ਰੋਗਰਾਮ ਹੈ ਆਪਾਂ ਕਰਨਾ, ਹੁਣ ਵਿੱਚ ਦੀ ਇਹ ਫੋਨ ਵੀ ਆ ਜਾਂਦੇ ਬਾਈ ਇਹ ਫਲਾਨੇ ਬੰਦੇ ਕਿੱਥੇ ਕਰਨਗੇ। ਕੱਲ੍ਹ ਇੱਕ ਫੋਨ ਆਇਆ ਕਹਿੰਦੇ ਬਾਈ ਅਨਾਰਾਂ ਦੀ ਕਿਹੜੀ ਵਰਾਇਟੀ ਲਾਈਏ ਅਤੇ ਕਿੱਥੋਂ ਮਿਲੂ, ਥੋੜੀਆਂ ਵੀਡੀਓ ਆਉਂਦੀਆਂ ਹੋਈਆਂ ਸਾਨੂੰ ਨੰਬਰ ਦੇ ਦਿਓ। ਉਹਦਾ ਕਾਰਨ ਇਹ ਹੈ ਕਿ ਮੈਂ ਜਦੋਂ ਵੀ ਵਿਹਲਾ ਹੁੰਦਾ, ਜਿਹੜੇ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ ਮੇਰੇ ਨਾਲ ਜੁੜੇ ਹੋਏ ਨੇ ਦੋਸਤ, ਉਹਨਾਂ ਨੂੰ ਪਤਾ ਹੈ ਕਿ ਮੈਂ ਜਦੋਂ ਮੈਂ ਬਠਿੰਡੇ ਰਹਿੰਦਾ, ਮੇਰਾ ਪਿੰਡ ਮੁਕਤਸਰ ਦੇ ਨਾਲ, ਮੈਂ ਜਦੋਂ ਫ੍ਰੀ ਹੁੰਦਾ ਤਾਂ ਮੈਂ ਫਿਰ ਮੈਂ ਦੋ ਦਿਨ ਆਪਦੇ ਰੱਖਦਾ ਉੱਥੇ, ਆਪਣੇ ਸਾਡੇ ਜਿਹਨਾਂ ਨੂੰ ਆਪਾਂ ਦਿਹਾੜੀਏ ਕਹਿੰਦੇ ਮਜ਼ਦੂਰ ਵੀਰ ਸਾਡੇ ਕਿਰਤੀ ਲੋਕ, ਉਹਨਾਂ ਦੇ ਨਾਲ ਉਸੇ ਤਰ੍ਹਾਂ ਹੀ ਕੰਮ ਕਰੀਦਾ, ਨਾਲੇ ਤਾਂ ਆਪਦਾ ਟੈਸਟ ਹੋ ਜਾਂਦਾ ਵੀ ਅਜੇ ਹੈਗਾ ਸਰੀਰ 'ਚ ਜਾਨ ਹੈ, ਵੀ ਕਿਤੇ ਏਸੀਆਂ 'ਚ ਬਹਿ ਬਹਿ ਕੇ ਕੰਮ ਗੜਬੜ ਤਾਂ ਨਹੀਂ ਕਰਨਾ, ਅਤੇ ਨਾਲੇ ਚਲੋ ਇੱਕ ਚੰਗਾ ਮੈਂ ਸਾਹਿਬ ਤੋਂ ਸੁਨੇਹਾ ਜਾਂਦਾ, ਨਾਲੇ ਚਾਰ ਬੂਟੇ ਵੀ ਲਾ ਦੇਵੇ। ਹੁਣ ਅਸੀਂ ਜਦੋਂ ਵੀ ਕਿਤੇ ਸਾਰੇ ਪੰਜਾਬ ਹਰਿਆਣਾ ਜਿੱਥੋਂ ਤੱਕ ਵੀ ਪ੍ਰੋਗਰਾਮ ਜਿੱਥੇ ਵੀ ਕਰਨ ਜਾਂਦੇ ਹਾਂ, ਘੁੰਮਦੇ ਹਾਂ, ਮੈਂ ਪਾਲੀ ਮੇਰਾ ਵੀਰ ਹੈ ਮੇਰੇ ਨਾਲ ਹੁੰਦਾ, ਅਸੀਂ ਗੱਲ ਕਰਦੇ ਹਾਂ ਕਿ ਯਾਰ ਇਸ ਏਰੀਏ ਦੇ ਵਿੱਚ ਤਾਂ ਜਮਾਂ ਹੀ ਦਰਾਂਗੇ, ਉਹਦਾ ਫਿਰ ਕਾਰਨ ਅਸੀਂ ਸੋਚਦੇ ਹਾਂ, ਜਦੋਂ ਅਸੀਂ ਤਲਵੰਡੀ ਸਾਬੋ ਤਾਂ ਸਾਡੇ ਨੇੜੇ ਹੈ, ਜਦੋਂ ਅਸੀਂ ਦਿੱਲੀ ਵੀ ਜਾਂਦੇ ਹਾਂ ਤਾਂ ਤਲਵੰਡੀ ਸਾਬੋ ਸਾਈਡ ਉੱਤੇ ਸਰਦੂਰਗੜ੍ਹ ਹੋ ਕੇ ਲੰਘੀ ਜਾਂਦੀ, ਤਾਂ ਉੱਥੇ ਬਹੁਤ ਸਾਰੇ ਦਰੱਖਤ ਆ, ਬੜੇ ਰੁੱਖ ਪੁਰਾਣੇ ਰੁੱਖ ਨਹੀਂ ਹੈਗੇ, ਵਣ ਵਗੈਰਾ ਜਿਹਨਾਂ ਨੂੰ ਵਿਰਾਸਤੀ ਦਰੱਖਤ ਕਹਿੰਦੇ, ਇੱਕ ਝਿੜੀ ਜਿਹੜੀ ਬਾਈ ਲੱਖੀਵਾਲੀ ਸਾਹਿਬ
ना उत्थे दर्शन होए सीगे गोबिंदपुरा दी हैगी जिथे वाणी वाणी उहदा कई कारण ने क्योंकि एक तो उत्थे नरमे दी फसल नरमे दी फसल जिथे जिथे अजे तक कॉटन बेल्ट हैगी उत्थे उत्थे पुराने दरख्त हैगे और बड़ी मैनूं दुख नाल माफी सहित कहना चाह रहा जिहड़ा आ एरिया जदों मैं इधर जाना हुण मेरी भी इत्थे रिश्तेदारी पिंड दाता जदों इधर दी लंघी दा दाता रौली है साइड आई दा तां मैनूं दरख्त बहुत घट लगदा उहदा मेन कारण है कि जिहड़ी फसल आ साडी झोने दी उहने ना साडा धरती च पाणी छड्डिया ना उहने धरती दे उत्ते रुख छड्डिया उहने साडियां कोठियां पवा दित्तियां कारां दवा दित्तियां एसी लवा के बहुत कुछ कर दित्ता पर उस फसल ने साडा छड्डिया कर दित्ता दूर दूर तक तुसीं निगाह मारिओ कि छावें बहण नूं थां ही नहीं और मैं समझदा कि मैं जदों मैं बहुत रूट लैवल ते जिहड़े जिन्हां लोकां नाल गल करदा मजदूरां मैं तां वग चार मिले भी मेरे आड़ी है तो मैं उन्होंने पूछता भी की गल यार भी पट्टी कहाँ तो जाने दरख्त कुछ नहीं हड़ा चढ़ता तिना की हाल टुट गए मैं वह तो पढ़ते ना अपन दरख्त झोने चुके पट्टे चलो अपन नैगेटिव गल ना करिए अज तो सिर्फ इन्ना की मैं सुनेहा कह लो जो सुझा कह लो देना चाहूंगा कि घट्टो घट्ट आपके खेत के बन्ने दरख्त आपां जरूर लाईए पर हुण इहदे च दिक्कत होर भी है हुण साडे तां कणकां दे विच बहुत माड़ियां जिहड़ियां प्रथां पईआं होईआं पंजाब दे किसे कोने ते चले जाओ कोई राह ही नहीं पूरा तुसीं दस्सो तुहाडे पिंड नूं जांदी सड़क पूरी है किसे दे पिंड नूं जे साइड देणी होवे दूरे कह रहे ने इधर रोक लो साइडां तों मिट्टी चका चका इन्ने डूंघे कीते पए मान लो चीज उत्थे विच डिग पए तां जरूर बंदे दा नुकसान उत्थे सानूं ऐ नहीं पता लगदा असीं दरख्त लाईए माफ करना असीं गुरबाणी नूं सिर्फ मत्थे टेकदे मनदे उहदी गल नहीं करदे असीं आपो अपने पिंडां दे राह पूरे करके आपो अपने मत्थिआं ते दरख्त लाईए तां मैनूं लगदा कि परमात्मा दुगणी तिगणी बरकत पाउगा तो मैं स्टेजां ते जिहड़ी गल कहना हुंदा चाहे विआह दा प्रोग्राम होवे मैं उत्थे वी जरूर विच दी अपनी गल कह जांदा कि जिहड़ी फसल नजायज दब्बी होई थां च आउंदी है ना मैं परमात्मा नूं मन्नण वाला बंदा मैं गल समझदा कि जिहड़ी फसल तुहानूं नजायज कब्जे वाली थां तों आउंदी है उह बाई जी चंगे थां नहीं आउंदी तुसीं कदे हिसाब करके वेखो उहने किसे ना किसे माड़े माड़ी जगह ते लगा दित्ता सो सब तो पहला इन चीज़ों के सानू बहुत सुधार करने पैने फिर ही हौली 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 जिवें भाषा की गल करते खाने पीने की गल करते भाई जी वो भी कविशरिया के मैं एक मेरी कविशरी की लाइन है मेरी याद आ गई कि कुरकुरिया चलते ने कुरकुरिया पलते ने फोन उत्ते चलते जवाक अजकल के जमते तेज ने दादा कहिंदा पाड़ा आउंदा ऊड़ा ना ही आड़ा आउंदा दूनी का ना पाड़ा आउंदा मुढ़ा ही अंग्रेज है जी असी कुछ सिखाते नहीं असी अजे जवाक निका जहाँ होंगे साढ़िया भैन भी वो मूहे फोन खेड दे चल फोन ना खेड ही जाता उन्हें मैं काम ना खेल दूंगी बस पर फोन ना ही खेलता वीरे सारी सो बहुत सारे मसले ने सुधार कितों करना पैना अपने तो शुरू करना पैना जे राह चाहते जाने फिर दरख्त लाने का मतलब यह नहीं भी एक दरख्त लाता तो भुल गए बाबा जी बारे जो अज गल हुई इस समागम से आने बारे तो असी दाते मैनू सुबाबण ने मर चलना उधर भी चला जाओ तो गल कर रहे थे बारे कहते जी उन्होंने तो बड़े ही कमाल का काम किया बहुत सारे मसले सो अज समय की लोड़ है मैं कल परसों मेरा दोस्त है उत्थे सरायनागा पिंड है जी मुक्तसर कोटपुरा रोड से वो मैंने कहिंदे यार साडे बूटे बहुत पए है लोगों को पता ही नहीं इत्थे नर्सरी है तो गुरविंदर माड़ा जिहा इत्थे पोस्ट जी पा दिया बूटे खरीद लैणगे लोग चलो जी असीं उन्हां नाल मेरे बाई जी क्लास फैलो भी पीयू तो पढ़े बागबानी विकास अफसर उन्होंने जी उत्थे असी पोस्ट पाई चलो उन्होंने बूटे बाटे हम बिकन लग पे तो उतों मैं एक गल का पता लगे कि उन्होंने को बंदा आया कहिंदा जी मैं आपके खेत 365 जाम ना लाती बाउंडरी आले दुआले तो बंदा कहिंदा भी आपां नूं तां 5 सालां नूं रोज दी 5000 रुपये इनकम होनी शुरू हो गई ला लिया हुण हिसाब जिहड़ी जामन है ना जी वह घट्टो घट्ट जिहड़ा वधिया दरख्त है वह 5000 ठेके ते चढ़ जांदा एक दरख्त उन्हें 365 लाते 365 दिन होंगे साल
ਉਹਨੇ ਗਿਣਤੀ ਕਰ ਲਈ ਕਹਿੰਦਾ ਵੀ ਆਪਾਂ ਜੇ ਜਵਾਬਾਂ ਨੂੰ ਹੋਰ ਕੱਖ ਵੀ ਨਾ ਮਿਲਿਆ 5000 ਰੁਪਏ ਤਾਂ ਰੋਜ਼ ਦਾ ਆ ਕੇ ਡਿੱਗੀ ਪਿਆ ਹੋਊਗਾ ਜਿਹੜੀ ਜਿਹੜੀ ਵਾਤਾਵਰਨ ਦੀ ਸੇਵਾ ਹੋਵੇ। ਛੋਟੀਆਂ ਛੋਟੀਆਂ ਚੀਜ਼ਾਂ ਸਾਡੇ ਬੈਨੀਫਿਟਸ ਵੀ ਹੋ ਸਕਦੇ ਨੇ, ਸਾਡਾ ਰੁਜ਼ਗਾਰ ਹੋ ਸਕਦਾ। ਸੱਚ ਜਿਹੜੀ ਚੀਜ਼ ਸਾਡਾ ਰੁਜ਼ਗਾਰ ਨਹੀਂ ਨਾ ਰਹਿੰਦੀ ਉਹ ਸਾਡੇ ਚੋਂ ਅਲੋਪ ਹੋ ਜਾਂਦੀ, ਜਿਵੇਂ ਸਾਡੀ ਭਾਸ਼ਾ। ਜੇ ਸਾਡੀ ਪੰਜਾਬੀ ਭਾਸ਼ਾ ਰੁਜ਼ਗਾਰ ਦੀ ਭਾਸ਼ਾ ਬਣੀ ਹੁੰਦੀ ਤਾਂ ਅੱਜ ਗੱਲਾਂ ਹੋ ਜਾਂਦੀਆਂ। ਚਲੋ ਖੈਰ ਇਹ ਵਿਸ਼ੇ ਬਹੁਤ ਵੱਡੇ ਆ, ਬਸ ਮੈਂ ਤਾਂ ਇੰਨੀ ਬੇਨਤੀ ਕਰੂੰਗਾ ਵੀ ਮੈਂ ਤਾਂ ਇਹ ਗੱਲ ਵੀ ਕਹੂੰਗਾ ਵੀ ਜੇ ਜਾਮ ਨਾ ਕਿਸੇ ਨੇ ਲਾਉਣੀਆਂ ਹੋਣ, ਹੁਣ ਰੁੱਤ ਹੈ 15 ਦਿਨ ਜੇ ਰੁੱਤ ਹੈਗੇ ਆ, ਇਸ ਤੋਂ ਪਿੱਛੋਂ ਫਿਰ ਬੂਟਿਆਂ ਨੇ ਚੱਲਣਾ ਨਹੀਂ, ਠੰਡ ਪੈਣੀ ਸ਼ੁਰੂ ਹੋ ਚੁੱਕੀ ਆ, ਹਾਈ ਰੁੱਤ ਹੈ। ਤਾਂ ਤੁਸੀਂ ਆਪਦੇ ਖੇਤਾਂ ਦੀਆਂ ਜਿਹੜੀਆਂ ਬਾਉਂਡਰੀਆਂ ਆਲੇ ਦੁਆਲੇ ਜਿਹੜੀਆਂ ਵੱਟਾਂ ਉਹ ਕੋਈ ਨੁਕਸਾਨ ਨਹੀਂ ਕਰਦੀ, ਅੱਜ ਕੱਲ੍ਹ ਬੜੇ ਵਧੀਆ ਬੂਟੇ ਆ, ਉਹ ਤੁਸੀਂ ਐਕਸਟਰਾ ਐਕਸਟਰਾ ਜਿਹੜੀ ਜਨਰੇਟ ਕਰ ਸਕਦੇ ਆਪਣੇ ਖੇਤ ਦੇ ਵਿੱਚ। ਨਾਖਾਂ ਦੇ ਬੂਟੇ ਬੇਸ਼ੱਕ ਉਹ 4-5 ਸਾਲ ਬਾਅਦ ਫਲ ਦਿੰਦਾ, ਤੋ ਦਰਖਤ ਨੂੰ ਹੀ ਇੱਕ ਬੂਟਾ ਹੋ ਜਾਂਦਾ, ਉਹਨੂੰ ਕੋਈ ਬਹੁਤੀ ਸਪਰੇਆਂ ਦੀ ਰਿਆਂ ਦੀ ਥੋੜ੍ਹਾ ਜਿਹਾ ਹਾਰਡ ਹੁੰਦਾ, ਬਹੁਤੀ ਬਾਕੀ ਲੱਖੇ ਵਾਲੇ ਸਾਹਿਬ ਬੈਠੇ ਬਿਹਤਰ ਜਾਣਦੇ ਨੇ, ਕੋਈ ਲੋੜ ਨਹੀਂ ਪੈਂਦੀ ਤੇ ਬਹੁਤ ਵੱਡੀ ਇਨਕਮ 3-3.5 ਲੱਖ ਰੁਪਈਆ ਕਿੱਲੇ ਤੇ ਜਿਹੜੀ ਨਾਖ ਆ ਉਹ ਚੜ੍ਹਦੀ ਆ। ਆਮ ਕੀ ਚੱਲਦਾ ਠੇਕਾ ਮਾਮਲਾ ਕਹਿੰਦੇ ਆਪਣੇ, ਕਿੰਨਾ ਕੁ ਚੱਲਦਾ ਜੀ? 60-70 ਚੱਲਦਾ ਸਾਰੇ। ਤੋ 3-3 ਲੱਖ ਰੁਪਈਆ ਬਾਗਾਂ ਦੇ ਵਿੱਚੋਂ ਕਮਾ ਸਕਦੇ, ਬਸ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ। ਸੋ ਬਹੁਤ ਬਹੁਤ ਮਿਹਰਬਾਨੀ, ਰੱਬ ਤੁਹਾਨੂੰ ਰਾਜ਼ੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੈਂ ਮਿਸ ਨਾ ਕਰਦਿਆਂ ਪਤਾ ਨਹੀਂ ਫਿਰ ਕਦੋਂ ਸਵਾਸ ਨਾਲ ਮਿਲਦੇ ਹੋਣਗੇ, ਕਿਉਂਕਿ ਇਸ ਜਗ੍ਹਾ 'ਤੇ ਮੈਂ ਬਹੁਤਾ ਗੀਤ ਨਹੀਂ ਬੋਲ ਸਕਦਾ, ਪਰ ਇੱਕ ਗੀਤ ਜਿਹੜਾ ਸ਼ਿਵ ਦੀ ਕਿਤਾਬ ਸੀ ਜਿਹੜਾ ਕਹਿੰਦੇ ਸੀ ਵੀ ਸ਼ਾਇਰੀ ਲੋਕ ਪੱਖੀ ਹੋਣੀ ਚਾਹੀਦੀ ਹੈ, ਮੈਂ ਬੋਲ ਸਕਦਾ? ਮੈਂ ਬੋਲੂੰਗਾ ਹੀ, ਗਾਊਂਗਾ ਨਹੀਂ, ਤਰਨਮ 'ਚ ਨਹੀਂ ਗਾਊਂਗਾ। ਅੱਛਾ ਅੱਛਾ, ਕਿਉਂਕਿ ਕੁਛ ਵੀ ਸੋਚ ਕੇ ਤਾਂ ਲਿਖਿਆ ਨਹੀਂ ਜਾਂਦਾ, ਜਦੋਂ ਲਿਖਿਆ ਤਾਂ ਬਾਅਦ ਦੇ ਵਿੱਚ ਮੈਂ ਉਹਦਾ ਐਨਾਲਿਸਿਸ ਕੀਤਾ ਜਾਂ ਗੱਲਬਾਤ ਹੋਈ ਤਾਂ ਉਹਦੇ 'ਚ ਲੱਗਿਆ ਕਿ ਜਿਹੜੀ ਲੋਕ ਪੱਖੀ ਗੱਲ ਹੁੰਦੀ ਸ਼ਾਇਦ ਉਹ ਵੱਡੀ ਹੁੰਦੀ। ਸੋ ਮੈਂ ਤੁਹਾਡੇ ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਉਹ ਲਾਂ ਤੇ ਗੁਲਾਬ ਵਰਗੀ ਤੇ ਮੈਂ ਕੀੜਿਆਂ 'ਚ ਉੱਕਰੀ ਚੜਾਈ, ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਉਹਨੂੰ ਜਾਪਦਾ ਕਿ ਕਵਿਤਾ ਰੁਮਾਂਸ ਹੀ ਇਹ ਹੁੰਦੀ, ਮੈਨੂੰ ਪਤਾ ਹੈ ਕਿ ਕਵਿਤਾ ਦੁਖਾਂਤ ਵੀ ਉਹਨੂੰ ਜਾਪਦਾ ਕਿ ਕਵਿਤਾ ਰੁਮਾਂਸ ਹੀ ਇਹ ਹੁੰਦੀ, ਮੈਨੂੰ ਪਤਾ ਹੈ ਕਿ ਕਵਿਤਾ ਦੁਖਾਂਤ ਵੀ ਇਹ ਹੁੰਦੀ, ਉਹ ਵੱਧ ਤੇਰੇ ਆਜ ਵਰਗੀ ਤੇ ਮੈਂ ਜਾਪਦਾ ਹੀ ਮੁੱਢੋਂ ਕਰਸਾਈ, ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਹੋ ਸਾਡੇ ਚੇਚਿਆਂ ਚ ਕਈਆਂ ਤੇ ਦਾਦੀਆਂ ਦੇ ਗੀਤ, ਸਾਡੇ ਚੇਚਿਆਂ ਚ ਕਈਆਂ ਤੇ ਦਾਦੀਆਂ ਦੇ ਗੀਤ, ਥੋੜੀ ਖੁਸ਼ੀ ਅਤੇ ਬਹੁਤੀਆਂ ਉਦਾਸੀਆਂ ਦੇ ਗੀਤ, ਉਹ ਬਾਲੀਵੁੱਡ ਦੇ ਸ਼ਬਾਬ ਵਰਗੀ ਤੇ ਮੈਂ ਆਲਖ ਤੇ ਨਾਟਕਾਂ ਦਾ ਭਾਈ, ਸ਼ਿਵ ਦੀ ਕਿਤਾਬ ਵਰਗੀ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਥੋੜੀ ਲਾਲੇ ਦੇ ਸਾਸ ਵਰਗੀ ਜਿਹੜੀ ਬਾਕੀ ਬੱਚੀ ਮੇਰੇ, ਸ਼ਿਵ ਜੀ ਕਿਤਾਬ ਵਰਗੀ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਬਹੁਤ ਮਿਹਰਬਾਨੀ ਜੀ, ਗੁਸਤਾਖੀਆਂ ਦੀ ਮਾਫੀ, ਭੁੱਲ ਚੁੱਕ ਦੀ ਮਾਫੀ, ਬਹੁਤ ਬਹੁਤ ਮਿਹਰਬਾਨੀ, ਰਾਜ਼ੀ ਰਾਜ਼ੀ ਚੜ੍ਹਦੀ ਕਲਾ ਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।